ਇਹ ਤਸਵੀਰਾਂ ਬ੍ਰੈਂਪਟਨ ਸਿਟੀ ਹਾਲ ਦੀਆਂ ਹਨ। ਤੁਹਾਨੂੰ ਦੱਸਦੀ ਕਿ ਅੱਜ ਬ੍ਰੈਂਪਟਨ ਸਿਟੀ ਕਾਉਂਸਲ ਦੀ RRL ਡੈਲੀਗੇਟਸ ਦੇ ਨਾਲ ਇੱਕ ਮੀਟਿੰਗ ਹੁੰਦੀ ਹੈ। ਮੀਟਿੰਗ ਦੀ ਗੱਲ ਕਰੀਏ ਤੇ ਮੀਟਿੰਗ ਦੇ ਪਹਿਲੇ ਹਿੱਸੇ ਦੇ ਵਿੱਚ ਕੁਝ ਡੈਲੀਗੇਟਸ ਨੂੰ ਮੌਕਾ ਦਿੱਤਾ ਜਾਂਦਾ ਹੈ, 5 ਮਿੰਟ ਦਾ ਸਮਾਂ ਦਿੱਤਾ ਜਾਂਦਾ ਹੈ ਆਪਣੀ ਗੱਲ ਰੱਖਣ ਦਾ। ਲੇਕਿਨ ਕੁਝ ਸਮਾਂ ਬਾਅਦ ਇਹ ਦੇਖਿਆ ਜਾਂਦਾ ਹੈ ਡੈਲੀਗੇਟਸ ਵੱਲੋਂ ਕਿ ਸਿਟੀ ਕਾਉਂਸਲ ਦਾ ਕੋਈ ਪੋਜ਼ਿਟਿਵ ਰਿਸਪੌਂਸ ਉਹਨਾਂ ਨੂੰ ਨਹੀਂ ਮਿਲਦਾ ਹੈ, ਜਿਸ ਦੇ ਚੱਲਦੇ ਡੈਲੀਗੇਟਸ ਵੱਲੋਂ ਉਸ ਮੀਟਿੰਗ ਨੂੰ ਅਧਵਿਸ਼ਕਾਰ ਛੱਡਿਆ ਜਾਂਦਾ ਹੈ ਅਤੇ ਮੀਟਿੰਗ ਦੇ ਦੂਸਰੇ ਹਿੱਸੇ ਵਿੱਚ ਜਾਣ ਤੋਂ ਸਾਫ ਇਨਕਾਰ ਵੀ ਕੀਤਾ ਜਾਂਦਾ ਹੈ ਅਤੇ ਕੁਝ ਸਮਾਂ ਬਾਅਦ ਬ੍ਰੈਂਪਟਨ ਸਿਟੀ ਹਾਲ ਦੇ ਬਾਹਰ ਪ੍ਰਦਰਸ਼ਨ ਕਰਦੇ ਵੀ ਉਹ ਨਜ਼ਰ ਆਉਂਦੇ। ਪੇਸ਼ ਹੈ ਇੱਕ ਰਿਪੋਰਟ। ਸਲਮ ਲੈਂਡਲੋਰਡਸ ਬੋਲ ਰਿਹਾ, ਕਿੰਨੀ ਡਿਸਰਿਸਪੈਕਟ ਹੈ ਸਾਡੀ ਪ੍ਰਾਪਰਟੀ ਦਾ, ਸਾਡਾ ਪ੍ਰਾਪਰਟੀ। ਬ੍ਰੈਂਪਟਨ ਲੈਂਡਲੋਰਡ ਔਰ ਹੋਮ ਓਨਰ ਆਰ ਨੋਟ ਸਲਮ ਲੈਂਡਲੋਰਡ। ਵਾਈ ਸ਼ੁਡ ਵੀ ਸੇ ਲਾਈਕ ਦੈਟ? Those who are saying slum, probably they are coming from slum area and they know what is slum. Nay, so we don't need RRL because RRL is not serving any purpose. Any purpose is not served by RRL, whether it's a overcrowding, whether it's a property standards, it's a garbage management, it's nothing. It's just gig. It's an IWAS to divert the important issues because we have the safety concern in Brampton. We don't have any good university in Brampton. The healthcare is at emergency. And see how the people are struggling. We have to wait. And how the landlord-tenant board is working. So we need a change. We have to make this Ontario landlord-tenant board be revised, it completely abolished, and it will be rigid designed because everybody is struggling. And most of the councillors, they are not living in a Brampton. Yeah. They are living outside the Brampton outside, and trying to make the law for the Brampton and thinking about that they know they know on the ground. And another person, because now city has spending, because city did not spend, because they are saying that in the chronicle order, the first question which I was trying to be asked for the office, which they did the presentation and we did not get a chance to, because my first question was only that, were there any public awareness measure was put into the place by the city for the public inclusiveness before launching this program? No. Because they are only saying that this delegation is coming. We have looked at the chronicle orders. It was only the official meetings. Only the person who just came off that, there was no public consultation was done. There was no town hall was conducted. And all the other thing is that if there was any, why it was not spread? Now these councillors are coming every single day, twice or the three times on a day, going on a different TV channels, on the radio programs, and they are giving that awareness that their program is good. Why it was not consulted the same way prior to that? Because now that is all the taxpayer money. Now they just want to be pretend that when we are asking the same questions, why it is good, it is only good for the safety and the health. But when we are asking for how, they don't have the answer, you know, because the city who is paying the highest property taxes. Yeah. It has to be accounted. And still, after generating such a big revenue, they are unable to provide that kind of the enforcement. And they need the extra cost on the landlords and to do that enforcement. And I was asking the simple questions. Give me the independent objective. Everybody is only talking about that. They have a three objective. Illegal basement, this program is not addressing. Yeah. And today's City of Brampton's Patrick Brown's statement has already clarified that. They already acknowledged that. Yeah. This program is not addressing the illegal basement. That's why they are taking that the things out. Right? So that this is the first thing, whatever the main objective they were talking about. The second objective they were talking about, the garbage collection or the garbage overflow. Now there is a garbage overflow. If somebody go and ask that, absolutely, why the garbage overflow is near the city hall. Even that's near to the city hall. Why that is happening? Yeah, just beside the city hall. Because there are maybe the more than one dwelling, absolutely, and city has issued more than one occupancy permit on the same property, and the bins are issued only the one bin per property, and city has already reduced their frequency of the garbage collection. ਕਰੀਏ ਤੇ ਜਿਹੜੇ ਬ੍ਰੈਂਪਟੋਨੀਅਨਸ ਨੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਡੈਲੀਗੇਸ਼ਨ ਦੇ ਲਈ, ਉਹ ਜ਼ਿਆਦਾ ਖੁਸ਼ ਨਹੀਂ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਬ੍ਰੈਂਪਟਨ ਸਿਟੀ ਵੱਲੋਂ ਜਿਹੜਾ ਰਿਸਪੌਂਸ ਹੈ ਬੜਾ ਬੈਡ ਮਿਲਿਆ।
ਉਹਦਾ ਕਾਰਨ ਇਹ ਹੈਗਾ ਕਿ ਕੌਂਸਲ ਜਿਹੜੇ ਹੈਗੇ ਨੇ ਉਹ ਆਪਣੀ ਗੱਲ 'ਤੇ ਐਡਮਿਟ ਨੇ ਕਿ ਅਸੀਂ ਇਹ ਬਾਇਲਾਅ ਨੂੰ ਅਸੀਂ ਲਾਗੂ ਕਰਨਾ ਹੀ ਕਰਨਾ, ਚਾਹੇ ਇਹਦੇ ਨਾਲ ਕਿੰਨੂ ਫਰਕ ਪੈ ਰਿਹਾ ਨਹੀਂ ਪੈ ਰਿਹਾ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਜਿਹੜਾ ਪੈਟੀ ਬਰਾਊਨ ਹੈ ਉਹਨੇ ਮੋਰਨਿੰਗ ਦੇ ਵਿੱਚ ਪਹਿਲਾਂ ਇਹ ਚੀਜ਼ ਰੇਜ਼ ਕੀਤੀ ਕਿ ਮੈਂ ਜਿਹੜੇ ਲੀਗਲ ਯੂਨਿਟ ਨੇ ਉਹਨਾਂ ਨੂੰ ਮੈਂ ਇਹ ਉਹਨਾਂ ਨੂੰ ਇਹ ਲਾਇਸੈਂਸਿੰਗ ਪ੍ਰੋਸੈਸ 'ਚ ਜਾਣ ਦੀ ਲੋੜ ਨਹੀਂ ਹੈਗੀ। ਅਤੇ ਫਿਰ ਮੈਂ ਉਹਨੂੰ ਇਹ ਕੁਐਸਚਨ ਕੀਤਾ ਕਿ ਤੁਸੀਂ ਇਹ ਦੱਸੋ ਕਿ ਜਿਹੜਾ ਤੁਸੀਂ ਇਹ ਤਾਂ ਕਹਿਤਾ ਕਿ ਠੀਕ ਹੈ ਕਿ ਲਾਇਸੈਂਸਿੰਗ ਪ੍ਰੋਸੈਸ 'ਚ ਜਾਣ ਦੀ ਲੋੜ ਨਹੀਂ ਹੈਗੀ, ਪਰ ਤੁਸੀਂ ਇਹਨੂੰ ਐਗਜ਼ਾਮਟ ਕੀਤਾ। ਉਹਦੇ ਬਾਅਦ ਉਹਨਾਂ ਕੋਲ ਕੋਈ ਇਸ ਚੀਜ਼ ਦਾ ਆਂਸਰ ਨਹੀਂ ਸੀਗਾ ਕਿ ਇਹਨੂੰ ਅਸੀਂ ਐਗਜ਼ਾਮਟ ਕਰ ਰਹੇ ਹਾਂ ਕਿ ਨਹੀਂ ਕਰ ਰਹੇ। ਫਿਰ ਉਹਦੇ ਬਾਅਦ ਮੈਂ ਉਹਨੂੰ ਇਹ ਕੁਐਸਚਨ ਕੀਤਾ ਕਿ ਤੁਸੀਂ ਇਹ ਦੱਸੋ ਕਿ ਜਿਹੜਾ ਇਹ ਜਿਹੜਾ ਹੈਗਾ ਇਹ ਕਈ ਲੋਸ ਹੋਰ ਨੇ ਜਿਹੜੇ ਉਹਨਾਂ ਨੂੰ ਵਾਇਲੇਟ ਕਰਦਾ, ਜਿਨ੍ਹਾਂ ਦੇ ਵਿੱਚੋਂ ਜਿਹੜਾ ਆਪਣਾ ਜਿਹੜਾ ਰੈਜੀਡੈਂਸੀ ਐਕਟ ਹੈ, ਜਿਹੜਾ ਟੈਨੈਂਸੀ ਐਕਟ ਹੈ ਉਹਨੂੰ ਵੀ ਵਾਇਲੇਟ ਕਰਦਾ, ਇਹ ਪ੍ਰਾਈਵੇਸੀ ਐਕਟ ਨੂੰ ਵੀ ਵਾਇਲੇਟ ਕਰਦਾ, ਇਹ ਹਿਊਮਨ ਰਾਈਟ ਕੋਰਸ ਨੂੰ ਵੀ ਵਾਇਲੇਟ ਕਰਦਾ। ਪਰ ਉਹਦੇ 'ਤੇ ਵੀ ਉਹਨਾਂ ਕੋਲ ਕੋਈ ਆਂਸਰ ਨਹੀਂ ਸੀਗੇ, ਕਿਉਂਕਿ ਉਹਨਾਂ ਨੇ ਇਹ ਜਿਹੜਾ ਐਕਟ ਬਣਾਇਆ ਉਹਦੇ ਵਿੱਚ ਪ੍ਰੋਵੀਜ਼ਨਸ ਹੀ ਐਵੇਂ ਪਾਤੇ ਨੇ ਕਿ ਜਿਨ੍ਹਾਂ ਨੂੰ ਕੰਪਲਾਈ ਕਰਨਾ ਬਹੁਤ ਔਖਾ ਹੈ। ਅਤੇ ਜਿਹੜਾ ਹੈਗਾ ਸਾਰੀ ਚੀਜ਼ ਜਿਹੜੀ ਹੈਗੀ ਉਹ ਲੈਂਡਲੋਰਡ 'ਤੇ ਸੱਟੀ ਹੈ ਕਿ ਤੁਸੀਂ ਸਾਡੇ ਵਾਸਤੇ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਆਪਣੇ ਜਿਹੜੇ ਟੈਨੈਂਟਸ ਨੇ ਉਹਨਾਂ ਨੂੰ ਕੰਪਲਾਈ ਕਰਾਉਣਾ ਕਿ ਤੁਸੀਂ ਉਹਦੀ ਜਿਹੜੀ ਕੰਡੀਸ਼ਨਸ ਨੇ ਉਹ ਸਾਰੀਆਂ ਕੰਪਲਾਈ ਕਰਨ। ਪਰ ਲੇਕਿਨ ਹੁਣ ਅਗਰ ਅਸੀਂ ਹੁਣ ਆਪਣੀ ਯੂਨਿਟ ਕਿਸੇ ਨੂੰ ਰੈਂਟ 'ਤੇ ਦੇਤੀ ਹੈ, ਹੁਣ ਮੈਂ ਉਹਦੇ ਵਾਸਤੇ ਕਿਵੇਂ ਰਿਸਪੋਂਸੀਬਲ ਹਾਂ ਕਿ ਮੈਂ ਉਹਦੇ ਟੈਨੈਂਟ ਤੋਂ ਕੰਪਲਾਈ ਕਰਾਵਾਂ? ਗਾਰਬੇਜ ਬਿਨ ਓਵਰਫਲੋ ਹੈਗੇ ਆ, ਇਹ ਸਿਟੀ ਦਾ ਕੋਈ ਧਿਆਨ ਨਹੀਂ ਜਾਂਦਾ, ਬਿਲਕੁਲ ਬਿਸਾਈਡ ਦੀ ਸਿਟੀ ਹਾਲ। ਅਤੇ ਇਹ ਸਾਡੇ ਤੇ ਬ੍ਰੈਮਟੋਨੀਅਰ ਦੇ ਜਿਹੜੇ ਆਲਰੇਡੀ ਓਨਰ ਹੈਗੇ ਆ ਹਾਊਸ ਦੇ, ਉਹਨਾਂ ਦੇ ਉੱਤੇ ਇੱਕ ਇਹ ਨਵਾਂ ਸ਼ਿਕੰਜਾ ਕੱਸਣਾ ਚਾਹੁੰਦੇ, ਜਿਹਦਾ ਨਾਂ ਇਹਨਾਂ ਨੇ RRL ਦਿੱਤਾ ਹੈ। ਅਸੀਂ ਇਹਨੂੰ ਇਲੀਗਲ ਕਹਿੰਦੇ ਹਾਂ ਜੀ, ਇਹ ਇਲੀਗਲ ਬੇਸਮੈਂਟਾਂ ਕਹਿੰਦੇ ਆ, ਲੀਗਲ ਅਤੇ ਇਲੀਗਲ, ਪਰ ਇਹ ਕੰਪਲਾਈਂਸ ਅਤੇ ਨੋਨ ਕੰਪਲਾਈਂਸ ਇਹਨਾਂ ਨੂੰ ਕਹਿਣਾ ਚਾਹੀਦਾ, ਨਾ ਕਿ ਇਲੀਗਲ ਔਰ ਲੀਗਲ। ਦੂਸਰਾ ਗੱਲ ਇਹ ਹੈ ਕਿ ਦੇਖੋ ਸਿਟੀ ਦੇ ਵਿੱਚ ਇੱਕ ਇਹ ਹੀ ਨਹੀਂ ਹੈਗਾ ਕਿ ਸਿਰਫ ਇਹਨਾਂ ਨੇ RRL ਲਿਆਂਦਾ ਅਤੇ ਇਹਦੇ ਨਾਲ ਨਸ਼ੇ ਖਤਮ ਹੋ ਜੂਗੇ ਸਿਟੀ ਦੇ ਵਿੱਚ, ਕ੍ਰਾਈਮ ਖਤਮ ਹੋ ਜੂਗਾ, ਜਾਂ ਸਿਟੀ ਦੇ ਵਿੱਚ ਕਾਰਾਂ ਚੋਰੀ ਹੋਣੀਆਂ ਖਤਮ ਹੋ ਜੂਗੀਆਂ। ਸਿਟੀ ਨੂੰ ਕਿੰਨੇ ਕੰਮ ਕਰਨ ਵਾਲੇ ਆ ਜਿਹੜੇ ਕਿ ਉਹ ਕਰਦੀ ਨਹੀਂ, ਕਿੰਨੀਆਂ ਕਾਰਾਂ ਚੋਰੀ ਹੁੰਦੀਆਂ ਆ ਉਹਦੇ ਬਾਰੇ ਕੋਈ ਧਿਆਨ ਨਹੀਂ ਹੈਗਾ, ਕੋਈ ਕੈਮਰੇ ਨਹੀਂ ਲਗਾ ਰਹੇ ਕਿਤੇ, ਅੱਛਾ ਸਪੀਡਿੰਗ ਦੇ ਕੈਮਰੇ ਲਗਾ ਰਹੇ ਆ ਜਿਹਦੇ ਨਾਲ ਸਿਟੀ ਨੂੰ ਰੈਵਨਿਊ ਆਵੇ, ਸਿਰਫ ਹੋਰ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ। ਡੈਲੀਗੇਟਸ ਦਾ ਇਹ ਵੀ ਕਹਿਣਾ ਸੀ ਕਿ ਸਿਟੀ ਨੂੰ ਹਰ ਇੱਕ ਰੈਜ਼ੀਡੈਂਟ ਨਾਲ ਬੈਠ ਕੇ ਕੰਸਲਟ ਕਰਨਾ ਚਾਹੀਦਾ ਹੈ, ਗੱਲਬਾਤ ਕਰਨੀ ਚਾਹੀਦੀ ਹੈ ਕਿ ਕਿਵੇਂ ਦਾ ਪ੍ਰੋਗਰਾਮ ਲੈ ਕੇ ਆਈਏ ਤਾਂ ਕਿ ਇਸ ਦੇ ਵਿੱਚ ਹਰ ਇੱਕ ਦਾ ਭਲਾ ਹੋ। ਅਗਰ ਸਿਟੀ ਕੋਈ ਵੀ ਚੀਜ਼ ਕਰਨੀ ਹੈ ਤਾਂ ਸਿਟੀ ਕੋ 7 ਲੱਖ ਲੋਗੋ ਕੋ ਕੇ ਸਾਥ ਕੋਆਰਡੀਨੇਸ਼ਨ ਕਰਨਾ ਪੜੇਗਾ, 7 ਲੱਖ ਲੋਗੋ ਕੋ ਨੋਟਿਸ ਭੇਜਣਾ ਪੜੇਗਾ, ਡਿਫਰੈਂਟ ਟਾਈਮਿੰਗ ਪੇ ਡਿਫਰੈਂਟ ਵਾਰਡ ਮੇ ਟਾਊਨ ਹਾਲ ਮੀਟਿੰਗ ਕਰਨੀ ਪੜੇਗੀ, ਉਨਕਾ ਰਿਸਪੋਂਸ ਜਾਨਣਾ ਪੜੇਗਾ, ਓਨਲੀ ਦੈਟ ਦਿਸ ਕੈਨ ਬੀ ਕੰਟੀਨਿਊਡ, ਬਟ ਨੋ ਟੂ RRL, ਨੋ RRL, ਦੇਰ ਸੋ ਮੈਨੀ ਥਿੰਗਸ ਬਿਯੋਂਡ RRL, ਇਹ ਅਧਿਕਾਰ ਮਿਲ ਹੀ ਨਹੀਂ ਸਕਦਾ। ਕੋਈ ਵੀ ਅਗਰ ਸਿਟੀ ਕਿਸੇ ਕੇ ਘਰ ਮੇ ਕਭੀ ਨਹੀਂ ਘੁਸ ਸਕਦਾ, ਵਿਦਾਊਟ ਨੋਟਿਸ ਦੀਏ ਕਿਸੇ ਕੇ ਘਰ ਮੇ ਨਹੀਂ ਘੁਸ ਸਕਦਾ। ਓਨਟੈਰੀਓ ਰੈਜੀਡੈਂਸ਼ਲ ਟੈਨੈਂਸੀ ਐਕਟ ਹੈ, RTA ਹੈ, ਉਸਕੇ ਅਕੋਰਡਿੰਗ ਅਗਰ ਆਪਣੇ ਕਿਸੇ ਕੇ ਘਰ ਕਿਸੇ ਅਗਰ ਲੈਂਡਲੋਰਡ ਵੀ ਨਹੀਂ ਜਾ ਸਕਦਾ, ਲੈਂਡਲੋਰਡ ਵੀ ਤਬ ਜਾ ਸਕਦਾ ਹੈ ਇਨ ਐਮਰਜੈਂਸੀ ਕਿ ਵਹਾਂ ਪੇ ਫਲਡਿੰਗ ਹੋ ਗਈ ਹੈ, ਫਾਇਰ ਹੋ ਗਿਆ ਉਹ, ਜਾਂ ਕੋਈ ਹੋਰ ਮੈਡੀਕਲ ਐਮਰਜੈਂਸੀ, ਤਾਂ ਹਾਊ ਸਿਟੀ ਵਿਲ ਗੈਟ ਦੈਟ ਰਾਈਟ। ਅਤੇ ਗੱਲ ਕਰੀਏ ਤੇ ਇਧਰ ਦੇ ਰੀਜਨਲ ਕਾਉਂਸਲਰਸ ਦਾ ਇਹ ਕਹਿਣਾ ਹੈ ਕਿ ਵਾਰਡ 1, 3, 4, 5 ਤੇ 7 ਦੇ ਵਾਰਡਸ ਤੋਂ ਕਾਫੀ ਕੰਪਲੇਂਟਸ ਉਹਨਾਂ ਨੂੰ ਮਿਲ ਰਹੀਆਂ ਸਨ, ਚਾਹੇ ਫਿਰ ਗੱਲ ਕਰੀਏ ਹੈਲਥ ਦੀ, ਸੇਫਟੀ ਸਟੈਂਡਰਡਸ ਦੀ, ਜਾਂ ਪ੍ਰੋਪਰਟੀ ਸਟੈਂਡਰਡਸ ਦੀ। ਅਤੇ ਇਹ ਡਿਸੀਜਨ ਲੈਣਾ ਇਨ ਵਾਰਡਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਸੀ। ਉਧਰ ਇਹ ਦੇਖਿਆ ਗਿਆ ਹੈ ਕਿ ਕੁਝ ਇਹੋ ਜਿਹੇ ਲੋਕ ਵੀ ਨੇ ਜੋ ਕਿ ਇਸ ਪ੍ਰੋਗਰਾਮ ਨੂੰ ਸਪੋਰਟ ਕਰ ਰਹੇ ਨੇ। ਜੀ ਹਾਂ, ਲੈਂਡਲੋਰਡ ਲਾਈਸੈਂਸਿੰਗ ਪ੍ਰੋਗਰਾਮ ਨੂੰ ਸਪੋਰਟ ਕਰਨ ਵਾਲੇ ਲੋਕ ਵੀ ਬ੍ਰੈਮਟਨ ਦੇ ਵਿੱਚ ਦੇਖੇ ਗਏ। ਤੁਹਾਨੂੰ ਦੱਸਦੀਏ ਕਿ ਲੋਕ ਇਹੋ ਜਿਹੇ ਨੇ ਜੋ ਕਿ ਕਹਿ ਰਹੇ ਨੇ ਕਿ ਇਹ ਪ੍ਰੋਗਰਾਮ ਸਿਟੀ ਵੱਲੋਂ ਜਿਹੜਾ ਇੰਪਲੀਮੈਂਟ ਕੀਤਾ ਗਿਆ ਹੈ ਇਹ ਸਭ ਤੋਂ ਵਧੀਆ ਪ੍ਰੋਗਰਾਮ ਹੈ, ਕਿਉਂਕਿ ਸਿਟੀ ਦੀ ਹਾਲਤ ਵਾਕਈ ਹੀ ਬਹੁਤ ਖਰਾਬ ਹੋ ਗਈ ਸੀ ਅਤੇ ਇਸ ਪ੍ਰੋਗਰਾਮ ਦੇ ਰਾਹੀਂ ਉਹਨਾਂ ਨੂੰ ਜ਼ਰੂਰ ਇੱਕ ਰਾਹਤ ਦੀ ਸਾਂਸ ਮਿਲੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਤੇ ਸਿਟੀ ਦੇ ਹਾਲਾਤ, ਬ੍ਰੈਮਟਨ ਸਿਟੀ ਦੇ ਹਾਲਾਤ ਥੋੜੇ ਜਿਹੇ ਠੀਕ ਹੋ ਜਾਵਣ। ਇਸੇ ਦੇ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਬ੍ਰੈਮਟਨ ਸਿਟੀ ਕਾਉਂਸਲ ਦੇ ਨਾਲ ਗੱਲਬਾਤ ਕਰ ਸਕੀਏ, ਕਾਉਂਸਲਰਸ ਦੇ ਨਾਲ ਗੱਲਬਾਤ ਕਰ ਸਕੀਏ, ਉਹਨਾਂ ਦਾ ਪੱਖ ਜਾਣਨ ਦੀ ਪੂਰੀ ਕੋਸ਼ਿਸ਼ ਕਰੀਏ ਕਿ ਉਹਨਾਂ ਦਾ ਇਸ ਮਾਮਲੇ ਕੀ ਕਹਿਣਾ ਹੈ। ਤਦ ਤੱਕ ਤੁਸੀਂ ਦੇਖਦੇ ਰਹੋ ਪੰਜਾਬ TV।